हेलो एवरीवन, वेलकम टू स्टडी शॉर्टकट्स। हियर स्टडी बिकम्स ईजियर। तो बहुत टाइम तो वे चल रही सी 3704 मास्टर कार्ड ਦੇ ਰਿਲੇਟਡ ਨਵੀਂ ਨੋਟੀਫਿਕੇਸ਼ਨ ਨਵੀਂ ਜਿਹੜੀ ਅਪਡੇਟ ਹੈ ਉਹ ਨਹੀਂ ਆ ਰਹੀ ਸੀ। ਤਾਂ ਫਾਈਨਲੀ ਜਿਹੜੀ ਨਵੀਂ ਅਪਡੇਟ ਆ ਚੁੱਕੀ ਹੈ, ਹੁਣੇ ਆਫੀਸ਼ੀਅਲ ਵੈਬਸਾਈਟ ਤੇ ਅਪਲੋਡ ਕੀਤੀ ਗਈ ਹੈ। ਕੀ ਅਪਡੇਟ ਆਪਾਂ ਪੜ੍ਹਦੇ ਦੇਖੋ। ਨੋਟਿਸ ਹੈਗਾ ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ ਵੱਲੋਂ 28 ਫਰਵਰੀ ਤੇ ਫਿਰ 25 ਅਕਤੂਬਰ ਨੂੰ 3704 ਮਾਸਟਰ ਕੈਡਰ ਦੀਆਂ ਪੋਸਟਾਂ ਦੀ ਰਿਗਾਰਡਿੰਗ ਵਿਗਿਆਪਨ ਦਿੱਤਾ ਗਿਆ ਸੀ। ਇਨ੍ਹਾਂ ਭਰਤੀਆਂ ਲਈ ਵਿਭਾਗ ਵੱਲੋਂ ਜਾਰੀ ਵੱਖ-ਵੱਖ ਪ੍ਰੋਵੀਜ਼ਨਲ ਚੋਣ ਸੂਚੀਆਂ ਵਿੱਚੋਂ ਕੁਝ ਉਮੀਦਵਾਰਾਂ ਦੀ ਪਾਤਰਤਾ ਵਿਦਹੈਲਡ ਰੱਖੀ ਗਈ ਸੀ। ਆਪਾਂ ਨੂੰ ਪਤਾ ਜਿਹੜੀ ਚੋਣ ਸੂਚੀ ਦੇ ਵਿੱਚ ਕੇਸ ਨੰਬਰ ਸ਼ੋ ਹੋ ਰਹੇ ਸੀ ਕਿਸੇ ਨਾ ਕਿਸੇ ਪੋਸਟ ਦੇ ਜਿਹੜੇ ਹੈ ਅਗੇਂਸਟ, ਉਹ ਹੁੰਦਾ ਕਿ ਉਹਨਾਂ ਦੀ ਜਿਹੜੀ ਪੋਸਟ ਹੈ ਰਿਜ਼ਰਵ ਰੱਖੀ ਜਾਂਦੀ ਹੈ, ਵਿਦਹੈਲਡ ਰੱਖੀ ਜਾਂਦੀ ਹੈ। ਤਾਂ ਵਿਦਹੈਲਡ ਰੱਖੇ ਉਮੀਦਵਾਰਾਂ ਵਿੱਚੋਂ ਕੁਝ ਉਮੀਦਵਾਰਾਂ ਦੀ ਜਿਹੜੀ ਪਾਤਰਤਾ ਜਾਂ ਅਯੋਗ ਕਰਾਰ ਦੇ ਦਿੱਤੀ ਗਈ ਹੈ, ਯਾਨੀ ਕਿ ਉਹਨਾਂ ਦਾ ਜਿਹੜਾ ਕੇਸ ਹੈ ਉਹ ਸੋਲਵ ਹੋ ਚੁੱਕਿਆ, ਜਾਂ ਤਾਂ ਕਿਸੇ ਦੀ ਪਾਤਰਤਾ ਯੋਗ ਹੋ ਚੁੱਕੀ ਹੈ ਜਾਂ ਫਿਰ ਉਹ ਕੈਂਡੀਡੇਟ ਅਯੋਗ ਕਰਾਰ ਦੇ ਦਿੱਤਾ ਗਿਆ। ਇਹਨਾਂ ਕੁਝ ਉਮੀਦਵਾਰਾਂ ਦੀ ਪ੍ਰੋਵੀਜ਼ਨਲ ਚੋਣ ਸੂਚੀ ਵਿਭਾਗ ਦੀ ਜਿਹੜੀ ਹੈ ਆਫੀਸ਼ੀਅਲ ਵੈਬਸਾਈਟ 'ਤੇ ਅਪਲੋਡ ਕਰ ਦਿੱਤੀ ਗਈ ਹੈ। ਅਤੇ ਉਹ ਸੂਚੀ ਹੈਗੀ ਹੈ ਜੀ ਆਹ ਵਾਲੀ। ਦੇਖੋ ਇਹ ਤੁਸੀਂ ਇੱਥੇ ਹੈਗਾ ਸ਼ੋ ਹੋ ਰਿਹਾ ਸਟੇਟਸ ਆਫ ਵਿਦਹੈਲਡ ਕੈਂਡੀਡੇਟਸ, ਅਤੇ ਨਾਲ ਹੀ ਉਹਨਾਂ ਦੀ ਦੇਖੋ ਇੱਥੇ ਕੈਟੇਗਰੀ ਸ਼ੋ ਹੋ ਰਹੀ ਹੈ, ਰਜਿਸਟ੍ਰੇਸ਼ਨ ਨੰਬਰ, ਐਪਲੀਕੇਸ਼ਨ ਨੰਬਰ, ਸਬਜੈਕਟ ਨੇਮ ਕਿਹਦੇ ਵਿੱਚ ਹੈ, ਜਿਹਦੇ ਵਿੱਚ ਮੈਥ, ਪੰਜਾਬੀ, ਹਿੰਦੀ, ਮੈਥ, ਇੰਗਲਿਸ਼ ਐਂਡ ਸੋਸ਼ਲ ਸਾਇੰਸ ਅਤੇ ਹਿੰਦੀ, ਇਹ ਹੈਗੀਆਂ ਕੁਝ ਸਬਜੈਕਟਸ। ਨੇਮ ਹੈਗੇ ਕੈਂਡੀਡੇਟਸ ਦੇ, ਫਾਦਰ ਨੇਮ ਹੈ, ਡੇਟ ਆਫ ਬਰਥ ਹੈ, ਕੈਟੇਗਰੀ ਨੇਮ ਹੈ ਜਿਸ ਦੇ ਵਿੱਚ ਉਹ ਸਿਲੈਕਟ ਹੋਏ ਹੈਗੇ, ਅਤੇ ਨਾਲ ਹੀ ਟੋਟਲ ਮਾਰਕਸ ਜਿਹੜੇ ਉਹਨਾਂ ਦੇ ਦਿੱਤੇ ਹੋਏ, ਅਤੇ ਨਾਲ ਹੀ ਸਟੇਟਸ ਹੈ ਕਿ ਉਹ ਕੁਆਲੀਫਾਈ ਕਰ ਗਏ। ਲੇਕਿਨ ਲਾਸਟ ਦੇ ਵਿੱਚ ਇੱਕ ਕੈਂਡੀਡੇਟ ਸ਼ੋ ਹੋ ਰਿਹਾ ਜੀ ਇਹਦੇ ਵਿੱਚ, ਇਹ ਵਾਲਾ ਓਪਨ ਅਗੇਂਸਟ ਜਨਰਲ ਸਪੋਰਟਸ ਵਾਲਾ, ਇਹ ਜਿਹੜਾ ਹੈਗਾ ਇੱਥੇ ਰਿਜੈਕਟ ਸ਼ੋ ਹੋ ਰਿਹਾ ਇਹਦਾ। ਬਾਕੀ ਜਿਹੜੇ ਕੈਂਡੀਡੇਟਸ ਹੈਗੇ 11 ਇਹ ਇੱਥੇ ਕੁਆਲੀਫਾਈ ਸ਼ੋ ਕੀਤੇ ਜਾ ਰਹੇ ਆ ਆਪਣੀ ਆਫੀਸ਼ੀਅਲ ਵੈਬਸਾਈਟ 'ਤੇ। ਇੱਥੇ ਇਹ ਸ਼ੋ ਕੀਤੇ ਜਾ ਰਹੀ ਹੈ ਪ੍ਰੋਵੀਜ਼ਨਲ ਲਿਸਟ ਜਿਹੜੀ ਨੋਟਿਸ ਜਿਹੜਾ ਨਵਾਂ ਹੁਣੇ ਆਇਆ ਹੈਗਾ, ਅਤੇ ਜਿਹੜੇ ਕੈਂਡੀਡੇਟਸ ਦਾ ਕੇਸ ਜਿਹੜਾ ਵਿਦਹੈਲਡ ਰੱਖਿਆ ਗਿਆ ਸੀ ਉਹਨਾਂ ਦੇ ਵਿੱਚੋਂ ਯੋਗ ਅਤੇ ਅਯੋਗ ਕਰਾਰ ਕੁਝ ਕੈਂਡੀਡੇਟਸ ਨੂੰ ਦੇ ਦਿੱਤਾ ਗਿਆ। ਅਤੇ ਇਹ ਸੀਗੀ ਜੀ ਇਨਫੋਰਮੇਸ਼ਨ। ਅਤੇ ਜਿਨ੍ਹਾਂ ਨੂੰ ਵੀ ਕੁਆਲੀਫਾਈ ਕਰ ਦਿੱਤਾ ਗਿਆ ਹੈਗਾ, ਜਿਨ੍ਹਾਂ ਦਾ ਨਾਮ ਜਿਹੜਾ ਸਿਲੈਕਸ਼ਨ ਲਿਸਟ ਦੇ ਵਿੱਚ ਆ ਚੁੱਕਿਆ, ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਮੈਨੀ ਕੰਗਰੈਚੁਲੇਸ਼ਨਸ। ਅਤੇ ਜਲਦੀ ਹੀ ਹੁਣ ਉਹਨਾਂ ਨੂੰ ਜਿਹੜਾ ਆਫਰ ਲੈਟਰ ਲੈਣ ਲਈ ਬੁਲਾਇਆ ਜਾਏਗਾ, ਅਤੇ ਉਹਦਾ ਨੋਟਿਸ ਜਿਵੇਂ ਹੀ ਆਇਆ ਆਪਾਂ ਤੁਹਾਨੂੰ ਇਸੇ ਚੈਨਲ 'ਤੇ ਅਪਡੇਟ ਕਰਾਂਗੇ। ਅਤੇ ਇਹ ਸੀਗੀ ਜੀ ਇਨਫੋਰਮੇਸ਼ਨ। ਆਈ ਹੋਪ ਤੁਹਾਡੇ ਲਈ ਯੂਜ਼ਫੁਲ ਰਹੀ ਹੋਏਗੀ। ਪਲੀਜ਼ ਵੀਡੀਓ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਅਤੇ ਨਾਲੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਟੈਲੀਗ੍ਰਾਮ 'ਤੇ ਤੁਸੀਂ ਮੈਨੂੰ ਜੁਆਇਨ ਕਰ ਸਕਦੇ ਹੋ, ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚੋਂ ਮਿਲ ਜਾਏਗਾ। ਥੈਂਕ ਯੂ।